ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਲੱਗਾਂਗੇ ਵੀਡੀਓ ਸ਼ੁਰੂ ਕਰਨ। ਤੇ ਅੱਜ ਦੀ ਵੀਡੀਓ ਆ ਜਿਹੜੀ ਉਹ ਹੈਗੀ ਆ ਟਾਇਰ ਚੇਂਜ ਲਈ। ਤੇ ਵਿੰਟਰ ਆ ਗਈ, ਸਨੋ ਬਹੁਤ ਜ਼ਿਆਦਾ ਪੈ ਰਹੀ ਹੈ ਬਾਹਰ। ਤੇ ਆਪਾਂ ਆਪਣੀ ਰਾਣੀ ਦੇ ਜਿਹੜੀ ਰਾਣੀ ਗੱਡੀ ਆ ਆਪਣੀ, ਇਹਦੇ ਆਪਾਂ ਟਾਇਰ ਚੇਂਜ ਕਰ ਰਹੇ ਨੇ ਅੱਜ। ਤੇ ਬਾਹਰ ਹੀ ਬਹੁਤ ਜ਼ਿਆਦਾ ਠੰਡ ਸੀ, ਇਸ ਕਰਕੇ ਆਪਾਂ ਨੇ ਗੱਡੀ ਗਰਾਜ ਦੇ ਵਿੱਚ ਲਾਤੀ। ਤੇ ਹੁਣ ਆਪਾਂ ਲੱਗਾਂਗੇ ਟਾਇਰ ਚੇਂਜ ਕਰਨ। ਤੇ ਗਰਮੀਆਂ ਵਾਲੇ ਟਾਇਰ ਪਏ ਹੋਏ ਨੇ ਇਹਦੇ ਵਿੱਚ। ਤੇ ਹੁਣ ਆਪਾਂ ਨੇ ਪਾਉਣੇ ਨੇ ਸਨੋ ਟਾਇਰ, ਜਿਹਦੀ ਗੁੱਡੀ ਆ ਮੋਟੀ ਮੋਟੀ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਵੀਡੀਓ ਦੇ ਵਿੱਚ ਵੀ ਕਿੱਦਾਂ ਦੇ ਟਾਇਰ ਨੇਗੇ ਜਿਹੜੇ ਸਨੋ ਟਾਇਰ ਹੁੰਦੇ ਨੇ, ਉਹ ਕਿੱਦਾਂ ਦੇ ਟਾਇਰ ਹੁੰਦੇ ਨੇ ਤੇ ਕੀ ਹੈਲਪ ਕਰਦੇ ਨੇ ਉਹ। ਹੁਣ ਆਪਾਂ ਸਾਨੂੰ ਲੈ ਕੇ ਚੱਲਦੇ ਹਾਂ ਟਾਇਰਾਂ ਦੇ ਕੋਲ ਤੇ ਦਿਖਾਉਣੇ ਵੀ ਆਪਾਂ ਕਿੱਦਾਂ ਟਾਇਰ ਖੋਲ੍ਹਣੇ ਨੇ ਚਾਰੇ ਟਾਇਰ, ਤੇ ਕਿੱਦਾਂ ਆਪਾਂ ਜੈਕ ਲਾਉਣਾ ਤੇ ਕਿੱਦਾਂ ਜਿਹੜੇ ਨਟ ਖੋਲਾਂਗੇ ਆਪਾਂ ਅੱਜ। ਹੁਣ ਵਿਹਲੇ ਇਹੀ ਕੰਮ ਕਰਦੇ ਆਪਾਂ ਅੱਜ, ਕਿਉਂਕਿ ਬਾਹਰੇ ਆਪਾਂ ਕਾਲ ਕੀਤੀ, ਕਹਿੰਦੇ ਅਪੁਆਇੰਟਮੈਂਟ ਨਹੀਂ ਮਿਲ ਰਹੀ ਕੋਈ ਵੀ। ਤੇ ਡਾਲਰ ਵੀ ਜਿਹੜੇ ਉਹ ਬਹੁਤ ਜ਼ਿਆਦਾ ਲੈ ਰਹੇ ਨੇ, 60-70 ਡਾਲਰ ਲੈ ਰਹੇ ਨੇ। ਤੇ ਇੰਨੇ ਦਾ ਆਪਾਂ ਹੁਣ ਵਿਹਲੇ ਸੀ ਅੱਜ, ਆਪਾਂ ਨਾਲੇ ਮਾੜਾ ਮੋਟਾ ਸਰੀਰ ਦੀ ਕਸਰਤ ਹੋ ਜੂਗੀ ਤੇ ਨਾਲ ਆਪਾਂ ਸਨੋ ਟਾਇਰ ਚੇਂਜ ਕਰ ਦਈਏ। ਤੇ ਕਰਦੇ ਹਾਂ ਵੀਡੀਓ ਸ਼ੁਰੂ। ਆ ਜਾਓ ਮਿੱਤਰੋ, ਕਰਦੇ ਹਾਂ ਟਾਇਰ ਚੇਂਜ। ਫਰਕ ਹੈਗਾ ਜਿਹੜੀ ਆਹ ਸਨੋ ਟਾਇਰ ਆਪਾਂ ਇੱਕ ਟਾਇਰ ਪਾਇਆ ਗਾ, ਤੇ ਜਿਹੜੀ ਦੀ ਗੁੱਡੀ ਹੈਗੀ ਇਹ ਮੋਟੀ ਆ, ਬਹੁਤ ਮੋਟੀ ਹੈ ਨਾ। ਤੇ ਜਿਹੜਾ ਦੂਜਾ ਟਾਇਰ ਆ ਤੁਹਾਨੂੰ ਦਿਖਾਉਣਾ ਆਪਾਂ, ਉਹ ਦੂਜਾ ਟਾਇਰ ਆਪਾਂ ਪਾਇਆ ਗਾ, ਤੁਹਾਨੂੰ ਦਿਖਾਉਣਾ। ਇਹਦੀ ਗੁੱਡੀ ਹੈਗੀ ਇਹ ਬਹੁਤ ਘੱਟ ਹੈਗੀ, ਤਾਂ ਕਰਕੇ ਵਿੰਟਰ ਦੇ ਵਿੱਚ ਸਨੋ ਟਾਇਰ ਪਾ ਲਿਆ ਕਰੋ। ਤੇ ਆਪਾਂ ਲੱਗਾਂਗੇ ਸਨੋ ਟਾਇਰ ਚੇਂਜ ਕਰਨ। ਹਾਂਜੀ ਦੋਸਤੋ, ਤੇ ਸਨੋ ਟਾਇਰ ਆਪਾਂ ਜੇ ਬਾਹਰੋਂ ਚੇਂਜ ਕਰਾ ਕੇ ਲਿਆਉਂਦੇ ਨਾ ਤਾਂ ਘੱਟੋ ਘੱਟ 60 ਡਾਲਰ ਲੈ ਜਾਂਦੇ ਨੇ, 50 ਡਾਲਰ ਦੇ ਟੈਕਸ ਲਾ ਲੈਂਦੇ ਨੇ। ਸਿਰਫ 45 ਮਿੰਟ ਦਾ ਕੰਮ ਹੈ ਸਨੋ ਟਾਇਰ ਆ ਜਿਹੜਾ ਚੇਂਜ ਕਰਨਾ। ਪਰ ਇਹ ਸਨੋ ਟਾਇਰ ਜਿਹੜੇ ਲੈ ਲਿਆ ਕਰੋ ਤੁਸੀਂ, ਕਿਉਂਕਿ ਇਹਦਾ ਫਾਇਦਾ ਬਹੁਤ ਹੈ। ਜਿਹੜੀ ਇਹ ਮੋਟੀ ਗੁੱਡੀ ਹੈਗੀ ਇਹ ਸਨੋ ਨੂੰ ਫੜ ਦਿੰਦੀ ਹੈ, ਨਹੀਂ ਜਿਹੜੀ ਦੂਜੀ ਗੁੱਡੀ ਹੈ ਉਹ ਪਤਲੀ, ਉਹ ਮਗਰੋਂ ਨਾਲੇ ਐਕਸੀਡੈਂਟ ਹੋ ਜਾਂਦਾ, ਫਿਰ ਇੰਸ਼ੋਰੈਂਸਾਂ ਵੱਧਦੀਆਂ ਨੇਗੀਆਂ। ਤਾਂ ਕਰਕੇ ਸਨੋ ਟਾਇਰ ਪਵਾ ਲੈਣੇ ਚਾਹੀਦੇ ਨੇ ਬੰਦੇ ਨੂੰ। ਤੇ ਇੱਕ ਗੱਲ ਹੋਰ ਮੈਂ ਹੁਣ ਦੱਸਣ ਜਾ ਰਿਹਾ ਵੀ ਮੇਰੇ ਨਾਲ ਹੋਈ ਸੀ। ਮੈਂ ਸਭ ਤੋਂ ਪਹਿਲੀ ਸਨੋ ਸੀ ਕੈਨੇਡਾ 'ਚ ਮੇਰੀ, ਤੇ ਸਾਡੇ ਕੋਲ ਗੱਡੀ ਸੀ ਕਰੂਜ਼। ਤੇ ਉਦੋਂ ਅਸੀਂ ਸਨੋ ਟਾਇਰ ਦਾ ਸਾਨੂੰ ਪਤਾ ਨਹੀਂ ਸੀ ਵੀ ਕੀ ਸਨੋ ਟਾਇਰ ਹੁੰਦੇ ਨੇ ਨਾ। ਤੇ ਉਦੋਂ ਸਾਡੀ ਗੱਡੀ ਦਾ ਐਕਸੀਡੈਂਟ ਹੋਇਆ, ਸਨੋ ਦੇ ਵਿੱਚ ਸਕਿੱਡ ਕੀਤੀ। ਤੇ ਤਕਰੀਬਨ 10 ਸਾਲ ਤਾਂ ਉਹ ਰੈਕਡ 'ਤੇ ਰਹਿਣਾ ਗਾ, ਜਿਹੜਾ ਐਕਸੀਡੈਂਟ ਦਾ ਰਹਿਣਾ ਗਾ। ਬਾਕੀ ਗੱਲ ਦੀ ਜਿਹੜੀ ਇੰਸ਼ੋਰੈਂਸ ਵੱਧਦੀ ਹੈ ਉਹ ਗੱਲ ਡਿਫਰੈਂਟ ਹੈਗੀ। ਤੇ ਤਾਂ ਕਰਕੇ ਸਨੋ ਟਾਇਰ ਦਾ ਫਾਇਦਾ ਬਹੁਤ ਹੈ। ਸਨੋ ਟਾਇਰ ਤੁਸੀਂ ਪਵਾ ਕੇ ਰੱਖਿਆ ਕਰੋ ਗੱਡੀਆਂ ਦੇ, ਕਿਉਂਕਿ ਗੱਡੀ ਦੀ ਸ਼ਾਨ ਝਾਂਜਰਾਂ ਪੈ ਜਾਂਦੇ ਨੇ। ਗੱਡੀ ਦੇ ਵਿੱਚ ਝਾਂਜਰਾਂ ਨਹੀਂ ਪਾਤੀਆਂ, ਇਹ ਝਾਂਜਰਾਂ ਹੀ ਨਿਕਲ ਆਉਂਦੀਆਂ। ਡਾਲਰ 1000 ਜ਼ਰੂਰ ਲੱਗ ਜਾਂਦਾ, ਪਰ ਚੀਜ਼ ਬਣ ਜਾਂਦੀ ਹੈ ਉਹਦੀ। ਤੇ ਬਾਕੀ ਗੱਲ, ਤੇ ਇਸ ਤੋਂ ਬਾਅਦ ਦੇ ਵਿੱਚ ਬੰਦੇ ਨੂੰ ਪਛਤਾਵਾ ਰਹਿ ਜਾਂਦਾ, ਕਿਉਂਕਿ ਨਾਲੇ ਤਾਂ ਸੰਦ ਬਣ ਗਿਆ 1000 ਡਾਲਰ 'ਚ, ਨਾਲੇ ਰਿਮ, ਨਾਲੇ ਟਾਇਰ, ਤੇ ਨਾਲੇ ਆਪਣਾ ਕੀ ਕਹਿੰਦੇ ਹੁੰਦੇ ਨੇ, ਸਨੋ ਤੋਂ ਬਚਤ ਰਹਿੰਦੀ ਹੈ, ਮਨ 'ਚ ਡਰ ਨਹੀਂ ਰਹਿੰਦਾ। ਦੋ ਟਾਇਰ ਪਾਤੇ ਤੇ ਹੁਣ ਆਪਾਂ ਉਧਰਲੀ ਸਾਈਡ ਜਾਵਾਂਗੇ, 2 ਟਾਇਰ ਬਦਲਾਂਗੇ। ਤੇ ਆਹ ਆਪਾਂ ਖੋਲ ਲਈਏ, ਇਹ ਜੈਕ ਜਿਹਾ ਖੋਲ ਲਈਏ। ਪੈਰਾਂ ਭਾਰ ਬੈਠਣਾ ਹੀ ਬਹੁਤ ਔਖਾ ਹੋਇਆ ਪਿਆ, ਟਰੱਕ ਚਲਾ ਚਲਾ ਬੱਸ ਹੋ ਜਾਂਦੀ ਹੈ ਬੰਦੇ ਦੀ। ਤੇ ਪੈਰਾਂ ਭਾਰ ਬੈਠਣ ਨੂੰ ਵੀ ਗਏ ਆਪਾਂ, ਤੇ ਇੱਦਾਂ ਐਕਸਰਸਾਈਜ਼ ਵੀ ਹੋ ਜਾਂਦੀ ਹੈਗੀ। ਤੇ ਵੱਡੀ ਗੱਲ ਇਹ ਆ ਵੀ ਇੱਦਾਂ ਬੜਾ ਮੋਟਾ ਪਸੀਨਾ ਆਉਂਦਾ, ਮੁੜਕ ਆਉਂਦਾ। ਤੇ ਹੁਣ ਆਪਾਂ ਚੱਲਦੇ ਹਾਂ ਉਧਰਲੀ ਸਾਈਡ, ਪਾਉਂਦੇ ਹਾਂ ਥੱਲੇ ਜੈਕ ਲਾਉਂਦੇ ਹੈਗੇ। ਤੇ ਉਧਰਲੀ ਸਾਈਡ ਪਾ ਦਿੰਦੇ ਤਾਂ ਇੱਧਰਲੀ ਸਾਈਡ ਦੋਨੇ ਟਾਇਰ ਪਾ ਤੇ। ਆਹ ਟਾਇਰ ਆਪਣਾ ਜਿਹੜਾ ਇਹ ਗਰਮੀ ਵਾਲਾ ਟਾਇਰ ਆ ਇਹ ਕੱਢ ਲਿਆ। ਤੇ ਹੁਣ ਆਪਾਂ ਪਾਵਾਂਗੇ ਸਨੋ ਟਾਇਰ ਇੱਧਰ ਵੀ। ਤੇ ਆਹ ਜਿਹੜਾ ਚੈਂਬਰ ਹੈ, ਚੈਂਬਰ ਵੀ ਮੈਨੂੰ ਲੱਗਦਾ ਬਰੇਕਾਂ, ਪੁਰਾਣੀ ਗੱਡੀ ਹੋ ਗਈ ਥੋੜੀ ਜਿਹੀ ਮੇਰੀ ਰਾਣੀ, ਜਿਹੜੀ ਪੁਰਾਣੀ ਹੋ ਗਈ ਇਹ ਗੱਡੀ, ਤਾਂ ਕਰਕੇ ਇਹਦਾ ਬਰੇਕਾਂ ਬਰੂਕਾਂ ਵੀ ਸੈੱਟ ਕਰਾਉਣੇ ਪੈਣੇ। ਤੇ ਹੁਣ ਆ ਇੱਧਰ ਵੀ ਪਾ ਦਾਂਗੇ ਆਪਾਂ ਸਨੋ ਟਾਇਰ ਪਾ ਦਾਂਗੇ। ਆਹ ਦੇਖੋ ਗੁੱਡੀ ਕਿੰਨੀ ਵਧੀਆ ਜੀ, ਕਿੰਨੀ ਮੋਟੀ ਗੁੱਡੀ ਹੈ। ਐਂ ਕਰਕੇ ਤਾਂ ਫਾਇਦਾ ਹੈਗਾ। ਤੇ ਸਨੋ ਨੂੰ ਪਕੜ ਕਰ ਲਾਂਗੇ, ਤਾਂ ਕਰਕੇ ਬਚਤ ਰਹਿ ਜਾਂਦੀ ਹੈ ਸਨੋ ਦੀ। ਨਹੀਂ ਯਾਰ ਪਿੱਛੇ
ਕਾਸਤੇ ਪਹਿਲਾਂ ਹੱਥ ਨਾਲ ਤੇ ਫਿਰ ਬਾਅਦ 'ਚ ਕਾਸ ਦਿਆਂਗੇ ਪਾਨੇ ਨਾਲ। $60 ਬਚਾ ਲਿਆ ਅੱਜ ਆਪਾਂ ਨੇ। ਉਹੀ ਆਪਾਂ ਬਾਹਰੇ ਪਾਰਟੀ ਪੂਰਟੀ ਕਰਾਂਗੇ, ਖਾ ਪੀ ਲਵਾਂਗੇ ਤੇ ਨਾਲ ਤਾਂ ਟਾਈਮ ਪਾਸ ਹੋ ਗਿਆ ਤੇ ਨਾਲੇ ਸਨੋ ਵਾਲੇ ਟਾਇਰ ਬਦਲੇ ਜਾਣਗੇ। ਤੇ ਨਾਲੇ ਕੋਈ ਡਰ ਨਹੀਂ ਰਹਿਣਾ ਸਨੋ ਦੇ ਵਿੱਚ। ਜਦੋਂ ਕਿਤੇ ਪੈਂਚਰ ਪੁੰਚਰ ਲਵਾਉਣ ਜਾਂਦੇ ਇੰਡੀਆ ਤੇ ਉਦੋਂ ਪਤਾ ਕਿਵੇਂ ਘੁਮਾਉਂਦੇ ਹੁੰਦੇ ਨੇ, ਜਦੋਂ ਆਪਾਂ ਇੱਦਾਂ ਪਾ ਕੇ ਪਾਉਂਦਾ ਕੋਈ ਨਹੀਂ ਬੋਲ ਰਿਹਾ ਇੱਧਰ ਤਾਂ ਹੋਣਾ ਉੱਪਰਲੇ ਦੇ ਐਕਸਪੈਰੀਮੈਂਟ ਕਰਦੇ ਇੱਦਾਂ ਉਂਗਲ ਨਾਲ ਚੱਲਦਾ। ਹਾਂ ਜੀ ਬਹੁਤ ਮਿਸ ਕਰ ਰਹੇ। ਨਟ ਕਿੱਧਰ ਗਿਆ? ਨਟ ਖੋ ਗਿਆ ਮਤਲਬ ਮਿਲ ਗਿਆ ਨਟ ਮਿਲ ਗਿਆ। ਤੇ ਚੌਥਾ ਟਾਇਰ ਲਾਸਟ ਟਾਇਰ ਤੇ ਟਾਇਰ ਬਦਲ ਕੇ ਸਾਰੇ ਟਾਇਰ ਬਦਲ ਗਏ 4 ਦੇ 4 ਤੇ ਫਿਰ ਉਹਦੇ ਬਾਅਦ 'ਚ ਕਰਦੇ ਆਪਾਂ ਗੱਲਬਾਤ। ਤੇ ਬਸ ਦੋਸਤੋ ਤੇ ਆਪਾਂ ਨੇ 4 ਟਾਇਰ ਨੇ ਜਿਹੜੇ ਸਨੋ ਟਾਇਰ ਪਾ ਦਿੱਤੇ ਗੱਡੀ ਦੇ, ਝਾਂਜਰਾਂ ਨਵੀਆਂ ਪਾਤੀਆਂ। ਹੁਣ ਰਿਸਕ ਜਿਹੜਾ ਉਹ ਘਟ ਗਿਆ ਤੇ ਤੁਹਾਨੂੰ ਦੱਸਿਆ ਵੀ ਆਪਾਂ ਨੇ ਵੀਡੀਓ ਦੇ ਵਿੱਚ ਵੀ ਕਿੱਦਾਂ ਲਾਈਫ ਐਕਸਪੀਰੀਅੰਸ ਰਿਹਾ ਵੀ ਆਪਾਂ ਨੂੰ। ਜਦੋਂ ਮੈਂ ਆਇਆ ਸੀ ਇੱਥੇ ਕੈਨੇਡਾ ਦੇ ਵਿੱਚ ਉਦੋਂ ਸਨੋ ਟਾਇਰ ਗੱਡੀ ਦੇ ਨਹੀਂ ਪਾਏ ਤੇ ਐਕਸੀਡੈਂਟ ਹੋ ਗਿਆ ਤੇ ਰੈਕਟ ਤੇ ਮੈਂ ਤਾਂ ਵਿੱਚ ਬੈਠਾ ਸੀਗਾ ਨਾ ਤੇ ਨਾਲ ਮੇਰਾ ਦੋਸਤ ਮਿੱਤਰ ਸੀਗਾ, ਉਹਦੇ ਰੈਕਟ ਤੇ 10 ਸਾਲ ਜਿਹੜਾ ਐਕਸੀਡੈਂਟ ਆ ਉਹ ਬੋਲਣਾ। ਤਾਂ ਕਰਕੇ ਆਪਣਾ ਸਨੋ ਟਾਇਰ ਪਾ ਲਿਆ ਕਰੋ। ਤੇ ਆਪਾਂ ਨੇ ਕਰਤੇ ਡਨ ਤੇ ਹੁਣ ਰਾਣੀ ਬਣਾਤੀ ਸਿਆਲਾਂ ਖਾਤਰ ਵਧੀਆ 5-6 ਮਹੀਨੇ ਵਧੀਆ ਰੋਡਾਂ ਦੇ ਬੁੱਕਣਾ ਹੋਣੇ ਨੇ। ਤੇ ਲੱਗਿਆ ਵੀਡੀਓ ਸਮਾਪਤ ਕਰਨ ਤੇ ਸਤਿ ਸ਼੍ਰੀ ਅਕਾਲ। ਵਿਹਲੇ ਸੀ ਤੇ ਵੀਡੀਓ ਬਣਾ ਲਈ ਤੇ ਤੁਹਾਨੂੰ ਦਿਖਾ ਦੇ ਵੀ ਸਨੋ ਟਾਇਰ ਕਿੱਦਾਂ ਜਿਹੜੇ ਚੇਂਜ ਕਰਦੇ ਨੇ। ਓਕੇ ਵੀਰ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।